देश विदेश के सारे ही दर्शकों का मैं हरप्रीत सिंह मखू तहे दिल तो स्वागत करता हाँ। दर्शकों जिवें तुहानू पता है कि दिल्ली सिख गुरद्वारा प्रबंधक कमेटी के इलैक्शन बिल्कुल सिर के उपर ने, तो जो गल दिल्ली इलैक्शन की की जाती है, कैंडीडेट या उम्मीदवारों को मिलिया जाता, हर किसी के दावे वड्डे वड्डे ने। अज मैनू मिले ने धर्म प्रचार के चेयरमैन सरदार परमजीत सिंह राणा, इन्हों के नाल इलैक्शन के माहौल की गल करते हैं, होर भी पंथक मुद्दों के विचार करते हैं। आओ पहले इन्हों का स्वागत करिए। वीर जी वाहिगुरु जी का खालसा वाहिगुरु जी की वाहिगुरु जी की फतेह। सब तो पहले असं तुहाडे कोल जानकारी लैनी चाहते हैं, जो असं करीब निकलते हैं किसी कैंडीडेट की भाल के, सवाल असं तां करके किया क्योंकि तुसी धर्म प्रचार के चेयरमैन हो, टिंकू चिंकू मिंकू लड्डू भाजी फलाना भाजी, ये की चक्कर की है? असी एक पासे तो दिल्ली कमेटी का इलैक्शन लड़ते पे हाँ, लोगों असी समझाना आ, लोगों को सीध देनी है, तो साढ़े नाम के नाल असी निकनेम क्यों प्रमोट करते पे हाँ? मैनू लगता कि जिवें कि पंजाब दे विच पिंडां दे नां लगदे आ नाल, उदां ही दिल्ली एक मेट्रो सिटी आ, और इलाकिआं दे विच छोटे नाम तो जिवें बच्चा वड्डा हुंदा है, पर उहनूं जिसले सियाणा हो जाए उहनूं इह नाम छड्ड देणे चाहीदे, उहनूं समझाउणा जिहड़ी चाहीदी है, पर कई इस गल नूं नहीं समझ पाउंदे जां हले वी उहनां विच गुरमत दी किते ना किते घाट महसूस हुंदी है, जिहड़े नां इह लगा लैंदे आ उह माड़ी गल है, पर गुरमत के सिद्धांत के हिसाब नाल नहीं होने चाहिए, पर छोटे होंदे तो वड्डे होंदे तक वह लगता ना इन्ना डिवेलप हो जाता है कि वह ना जुड़ जाता। पर तुहाडे नाम नाल राणा शब्द लगता है, ये की है, निकनेम है या तुहाडी कास्ट है? मेरे नाम के नाल राणा नहीं लगता, मेरा राणा परमजीत सिंह नाम है, तुसीं मेरा परमजीत सिंह राणा नाम लिया, और ये वैसे मेरी कास्ट हैगी है, और कास्ट के हिसाब नाल मेरा एक खिताब मिलिया साढ़े फादर साहब नूं जिसले 1947 के करीब आस पास जिसले इंडिया गेट बनया, 47, 45, 46 बनया, सरसोभा सिंह मेरे फादर नूं लैके, मेरे दादा जी नूं दिल्ली लैके आए सन, असीं सारे क्लास वन के ठेकेदार होंदे सन पाकिस्तान तो, उस वेले खिताब मिलते सन सरदार बहादुर ते राणा, इस तरह वो बढ़ते होंगे सन, तो वह राणा साढ़े पूरे परिवार के साथ जुड़िया हुआ जी। नाले तुसीं कहिंदे कास्ट है? नहीं, वो यही मैं तुहानूं दस्सिया, खुराना साडी कास्ट है, राणा नाल जुड़िया हुआ जी। एक जदों जदों असीं तुहाडे बोर्ड देखते हाँ तो उत्ते लिखिया अणथक सूझवान पंथक, एक फुल नूं अपना प्रचार करना नहीं पैंदा, उहदी खुशबू दा प्रचार हुंदी है, फुल नूं कहना नहीं पैंदा या प्रचार अपने मुँह नहीं करना पैंदा, जे तुसीं अणथक हो तो मेरे ख्याल लिखण की लोड़ नहीं, संगत नूं पता है भी तुसीं अणथक हो, जे पंथक हो जे निधड़क हो तो निधड़क लिखिया कोई ज़्यादा गल नहीं बन जाती, सानूं क्यों लिखण की लोड़ पै रही है? एक ऐसा विषय है जिदे विच तुसी समझ सकते हो कि जिस वेले ये अल्फाज लिखे जाते हैं, हुण इलैक्शन दे विच जा रहे हैं, इलैक्शन दे विच वो सारियां गल्लां कई संगतां नूं कई गल्लां दा नहीं पता हुंदा, अज भी सिख नॉर्मल है, अज भी तुसी सिख नूं पुछो कि तू रोज़ सवेरे गुरु ग्रंथ साहिब मत्था टेकदा, दस इहदे विच किन्ने भगतां दी बाणी है, किन्ने पाठ साहिबां दी बाणी है, किन्ने गुरुआं दी बाणी है, तो वह शोशे पंच पै जांदा, उहनूं नहीं पता लगदा कि मैं की पुछ रहा ते की सवाल दा जवाब है। इस तरह जिन्हां ने हुण तक धर्म प्रचार के खेत्र नूं नहीं देखिया नहीं समझिया, तो प्रचार के माध्यम नाल जो एक दसण दी लोड़ है कि भी असी गुरु घर की सेवा नाल जुड़े हुए हैं, जो भी तुहाडे मन च कोई सवाल जवाब गुरु के प्रति है गुरबाणी के प्रति जवाब देंगे। चलो वो तो हो गया, पर निधड़क लिखण की सानूं कोई लोड़ है? मेरा कहना मतलब है लैंग्वेज बनाई हुई है, एक ही चलती है, उही बोर्ड वाले छाप दें, इस वेले तो संगत दर्शन का सानूं मेन है, तुसीं हुण भी पिछले एक डेढ़ घंटे तो तुहाडा मेरा समा बदया हुआ सी, तुसीं वेट कर रहे सर, मैं उहदी माफ़ी चाहुंदा, बट इस वेले असीं डोर टू डोर हैगे हाँ, और लिखण दी और पढ़न दी गल इन्नी है कि इह संगत समझदी हर चीज़ है, पर एक वो बणिया हुंदा परफॉर्मा हरेक दे बोर्ड दे उत्ते उदां ही लिख दिंदे, उदां ही चली जांदा, उहदे विच कोई पर्टिकुलर नूं फोकस नहीं है कोई इन्ना। नहीं, इस सवाल असीं शायद होर किसी कैंडीडेट नूं ना करदे, तुहानूं करन दा साडा एक मकसद है क्योंकि तुहाडे नाम नाल इक धर्म प्रचार शब्द जुड़ गया, तो इस करके असी शब्द तुसी मुख सेवादार भी लिखाते हो या चेयरमैन भी तुहाडे नाम दे नाल लगदा, कोई लोग चेयरमैन कह के भी बुलाउंदे ने, इस करके तुहाडे ते सवाल ज़्यादा ढुकदा। नहीं, मेरे नाम दे नाल मुख सेवादार जुड़दा, मेरा कार्ड तुहाडे कोल है, जे बंदा हुण गुरमुखी नहीं समझ सकदा तो वह पंजाबी दे विच हट के वह फिर इंग्लिश दे विच चेयरमैन नूं समझाणा पैंदा भी मुख सेवा दा मतलब चेयरमैन है जी, तो तुसी मेरे कार्ड ते भी देख लो मुख सेवादार लिखिया होया, तुसी रकाब कर मेरे दफ्तर दे बाहर चले जाओ उत्थे भी मुख सेवादार लिखिया होया जी। सो इस करके हुण कई गल्लां इहो जिहियां होंदियां कि समझाउण वास्ते कोई गल कहनी पैंदी है
जी। फिर जदों का तुहाडे कोल ये समा सेवा संभाल आई है, संगत ने तुहानू मौका दिता है, सेवा संभाल आई है, कई बार असीं देखते हैं जिहड़े प्रचारक ने जदों प्रचार करते हैं वो बकायदा कई बार तुहाडा नाम लेंदे है। असीं खुद आप टीवी के सामने बैठ के सुनिया, वो प्रधान का नाम लेंदे है, धन्नवाद इन्हां दा जी, धन्नवाद इन्हां दा। ये तुसीं कहिंदे हो जां वो अपने आप नाम लेंदे ने, या कौन बुलवा कौन रिहा चीज़? गुरु साहब हाजर नाजर ने, अच्छा, गुरु साहब बुलवा रहे तुहाडे नाम। मैं तो सुनना जवाब लेना पहले पूरा। जी गुरु साहब हाजर नाजर ने, असी किसी भी प्रचारक नूं ये नहीं कहिंदे कि साडा नाम लेना है। असी उन्हूं कहिंदे हां जब तू गुरु दी ताबिया ते बहना है तू केवल तो केवल धन श्री गुरु ग्रंथ साहिब नाम लेना है। जिन्नी वडियाई करनी है उस गुरु की करनी है। कोई वैसे अपने वालों ना लै लवे वो हुण साडा उस ते जोर नहीं है, पर जे क्योंकि वो नाम लाइव लै ते दे बोल उन्हें रहे दोबारा हैं, मौका ना दियो। नहीं देंगे, मना कर देने, स्ट्रिक्टली मना कर दें। असीं करीब करीब भाई साहब बड़ी देर तो सुनते आ रहे हैं, तुसीं वो गल करते हो कई बार, तुसीं जो मत्था टेकते होंगे हो बकायदा कैमरा तुहाडे ते फोकस हो जाता है, यार इहदा देखो की कारण की है? असीं भी मत्था टेकते, मैं साडे कहना ते कैमरा तुम हम फोकस कल क्यों नहीं बंगला होंदा? साहब बैठो, एक सिंह साहब रोज सवेरे आँदे है और उस सेरा लैके आँदे है और पूरा मत्था भी नहीं टेकते, फोकस उस पर भी आता। जेड़ा भी उत्थे गुरु घर आ असीं भी रहा मत्था है, टेकते हाँ, मैं की कह साडे रहा, ते कदी फोकस नहीं होया। नहीं मैं हुण कहिंदा, मैं पुछना पहले एक ना, गलती मेरी नहीं ना, ये कैमरेमैन नूं तुसीं पुछो जाके भी क्यों करदा। राणा जी पता की नहीं, चक्कर ये आ, सवाल का जवाब, तुसीं ये आ गलत रहे हो, है, ये तुहाडे ते गलत कैमरा है, फोकस हो इहनूं इस गया। तरीके नाल नहीं। तुसीं सवेरे रोज़ देखो, रोज़ जिहड़ी रेगुलर संगत आउंदी है उस ते फोकस करदे है। और हुण जे कोई हर गल नूं उहदे चों मीन वे कढे तो उहदी मर्जी है, उह सोचणी है। साडा गुरु दे प्रति असीं आप सधारण सिख, क्योंकि असीं इतिहास पढ़िया तो असीं नवाब कपूर सिंह की जिहड़ी सोच है उहनूं लै के चलने हैं। हुण गुरु वडियाई देवे तो वह कोई जले उस तो सानूं कोई मैटर नहीं करता। नहीं, जलन वाली तो गल नहीं, जब नहीं, प्रचारक नाम लेता है एक ना, गल सीधी देखो है, ये प्रचारक नु असीं नाम नहीं नवाब लेना कपूर चाहिए जिवें सिंह दा तुसीं इतिहास दस्सिया। नूं लै के गुरु घर सेवा कर रहे हैं और उदा ही करते रहेंगे। एज ए चेयरमैन मैं अज भी बंगला साहब चौंकी के ढोलकी मारदा, आप अज भी मैं प्रभात फेरिया कीर्तन करता, अज भी मैं बर्तन साफ करता गुरु घर दे जाके, अज भी मैं अपने जोड़े जन्म गोसाई मेला करता। ये मेरी चाकरी है, मैं गुरु घर की करनी है। उसने भी बंदे जब मैं सेवा कर रहे हो ना तो फोटो खिंच के ले जाते हैं तो वो उत्ते मेरा जोर नहीं है। मैं अपनी सेवा कर रहा अपने हिसाब न, कौन कितने दिखा रहा है, कौन किमें प्रोजेक्ट कर रहा है, वो दैट इज़ नॉट माई मैटर। पर जो धर्म प्रचार का चेयरमैन है उसकी जिम्मेवारियां मेरे ख्याल आम मैंबर नालों थोड़ियां वध जांदियां ने, तुसीं बिल्कुल भी बात देखिया जानी होगा, है, वध बिल्कुल जांदियां बात ने। जानी है। जो धार्मिक इशू बनता आ तो वो किसी होर मैंबर नूं पुछण दी बजाय वो जो धर्म प्रचार का मुख सेवादार या चेयरमैन उन्होंने पूछा जाता आ, किसी होर नूं नहीं पूछा जाता। इस करके तुसीं इस चीज़ तो खिजो या गुस्सा ना करो, असी ये क्वेश्चन शायद होर किसी कैंडीडेट को ना कर दे तुहाडे नाल, इस करके क्योंकि तुहाडे नाम नाल धर्म प्रचार के चेयरमैन शब्द जुड़ गया, संगत ने माण बख्शिया तुहानू। जदों हुण पिछले समय के विच आपां देखदे हां, हुण एक बयान आया कि सरसेवाले साहब नाल साडा कोई लगा तेगा नहीं आया जी, अपनी कमेटी वालों आया है ना, वह विरोध किया गया, पर जदों माफ़ीनामा दिता सी सारी संगत उन्हां दा विरोध करदी सी, उदों बकायदा जथेदार नूं भी वधाइयां दित्तियां गईआं, प्रेस कॉन्फ्रेंस करके कहा भी चंगा होया, उदों तुहाडा एक रोल बनता सी, वो तुसीं अपना अच्छा रोल प्ले नहीं किया, इहदा की कारण है तुसी मेरी स्टेटमेंट पढ़िया उस वेले दी, जी, की आईयां ने? असी उस वेले भी कोई वधाई नहीं मैं शामिल सी, प्रधान साहब सकत्तर साहब ने जो कॉन्फ्रेंस की है वो उन्हें तक सीमित सी। कई डिपार्टमेंट का जोड़ा प्रेस सियासी काम है वो देखते हैं, उन्हों का काम है। मैनू जोड़ा सेवा दी हुई है, जेडे मेरा एक लाइन ड्रॉ है, मैं उस लाइन ड्रॉ से चल रहा है। और जिथे जिथे सरसे वाले बाबे की गल असी स्टेट वे सब तो पहला ऑब्जेक्शन अं चुके, धरने असी लाए दिल्ली, पिक्चर उसकी असी बंद कराई, उस तो बाद जिथे भी लोड़ पई है वह जो समागम होने लगा सी दिल्ली वो बंद असी कराया सी, जिसले किसी से कैंप होने लगा सी। तो जिथे लोड़ पैंदी है, जिथे वो समझते हैं कि कितने प्रेस से उन्होंने बोलना है तो साड़ी कोऑर्डिनेशन है वो बोलते हैं, जिथे मैनू भेजते उत्थे मैं जाता। पर तुसीं एक गल पुछ ते सकदे सी भाई तुहानूं की लोड़ पई सी, सारी संगत विरोध के उपर है, पंजाब का यूथ की बच्चा की सड़कों के उपर आया, देखो पंजाब इस के बयान के वेले विरोध में। मेरी गल सुनो, विरोध आया 1 तरीक नूं बठिंडा दे विच, 4 तरीक नूं इलैक्शन सी पंजाब विच, 1 तरीक नूं प्रधान साहब ने बठिंडा प्रेस कॉन्फ्रेंस तुसीं पढ़ी है, तुसीं पूरी सुनी है, स्टेटमेंट हैगी है, हाँ ऑन रिकॉर्ड है, बड़ी संगत ने स्टेटमेंट पूछी है कि दित्ती ऑन उन्होंने कि रिकॉर्ड अजे हैगी है। तक? लो अच्छा गुरप्रीत कौल हैगी है, तो पुछो ले लो, जी ऑन रिकॉर्ड हैगी है, 1 तरीक दी, 4 नूं इलैक्शन सी, 1 तरीक दी हैगी है, और वीडियो भी हैगी है और वो प्रेस रिलीज भी हैगी है। पर वायरल कदों की गई है? 5 नूं। नहीं वो तो अखबार वाले दोनों वायरल करती, चेक करो तुसी, चेक करो गुरप्रीत नूं, गुरप्रीत नूं कहोगे तो दिखाएगा। ठीक है हाँ जी, आप इस तो भी अगे आईए बेअदबियां की गल जिवें तुसीं कीती है, भी असीं पूरा उत्थे हर जगह के उपर करने स्टैंड लैने जाके, तो
ਤੇ 2 ਸਾਲ ਪਹਿਲਾਂ ਜਿਹੜਾ ਕੰਟੇਨਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਸੀ, ਉਹ ਕਿਉਂ ਨਹੀਂ ਜ਼ਬਰਦਸਤ ਸਟੈਂਡ ਲਿਆ? ਉੱਥੇ ਤੇ ਬਿਲਕੁਲ ਸਟੈਂਡ ਕਮੇਟੀ ਨੇ ਕੀ ਲਿਆ, ਕੀਤਾ? ਕੀ ਲਿਆ? ਬਿਲਕੁਲ ਸਟੈਂਡ ਲਿਆ। ਅਕਾਲ ਤਖਤ ਦੀ ਆਗਿਆ ਦੇ ਅਨੁਸਾਰ ਸਾਰੇ ਸਰੂਪਾਂ ਦੇ ਉੱਤੇ ਚੰਦੋਆ ਸਾਹਿਬ, ਹਰ ਇੱਕ ਚੰਦੋਏ ਸਾਹਿਬ ਦੇ ਨਾਲ ਇੱਕ ਤੁਹਾਡਾ ਉਹ ਚੌਰ ਸਾਹਿਬ ਔਰ ਬਕਾਇਦਾ ਪ੍ਰੋਫੈਸ਼ਨ ਦਿਖਾ ਕੇ ਉਹਦੀ ਆਗਿਆ ਲਈ ਹੈ, ਉਹਦੀ ਸਾਡੇ ਕੋਲ ਲੈਟਰ ਹੈਗੀ ਅਕਾਲ ਤਖਤ ਸਾਹਿਬ ਦੀ। ਉਸ ਤੋਂ ਬਾਅਦ ਵੀ ਉਹਨਾਂ ਨੇ ਵਿਰੋਧ ਕੀਤਾ, ਅਸੀਂ ਕਿਹਾ ਠੀਕ ਹੈ ਤੁਸੀਂ ਵਿਰੋਧ ਕਰ ਰਹੇ ਹੋ, ਅਸੀਂ ਇਹਨੂੰ ਉੱਥੇ ਰੋਕ ਲੈਂਦੇ ਹਾਂ। ਔਰ ਸਾਨੂੰ, ਅਸੀਂ ਉਸ ਵੇਲੇ ਬਾਹਰ ਸੀਗੇ, ਬੰਬੇ ਸੀਗੇ, ਅਸੀਂ ਕਿਹਾ ਅਗਲੇ ਦਿਨ ਆ ਰਹੇ ਹਾਂ। ਉਹ ਕੰਟੇਨਰ ਅੱਧਾ ਜੱਦਾ ਜਿਸਲੇ ਮਰਦ ਸਰੂਪ ਉਤੁਰ ਰਹੇ ਸਨ, ਉਹ ਉਸੇ ਵੇਲੇ ਕੰਟੇਨਰ ਭਜਾ ਕੇ ਲੈ ਗਏ। ਬੂਹੇ ਖੁੱਲ੍ਹੇ ਚੱਲਦੇ ਫਿਰਦੇ, ਗੱਡੀ ਟੇਢੀ ਮੇਢੀ ਭਜਾ ਕੇ ਲੈ ਗਏ। ਉਹ ਬੇਦੀ ਨਹੀਂ ਦੇਖੀ ਕਿਸੇ ਨੂੰ। ਜਦ ਗੁਰੂ ਸਾਹਿਬ ਦੇ ਸਰੂਪ ਦੁਬਾਰਾ ਉਸੇ ਸਥਾਨ 'ਤੇ ਵਾਪਸ ਉਤਾਰਦੇ ਪਏ, ਅਸੀਂ ਫੈਸਲਾ ਲੈ ਲਿਆ ਕਿ ਅਕਾਲ ਤਖਤ ਦੇ ਹੁਕਮ ਤੋਂ ਬਾਅਦ ਵੀ, ਅਕਾਲ ਤਖਤ ਦੀ ਪਰਮਿਸ਼ਨ ਤੋਂ ਬਾਅਦ ਵੀ ਅਸੀਂ ਸੰਗਤ ਨੂੰ ਵੱਡਾ ਮੰਨ ਰਹੇ ਹਾਂ ਅਤੇ ਸਾਡੇ ਆਉਣ ਤੱਕ ਵੇਟ ਕਰੋ, ਅਸੀਂ ਕੱਲ੍ਹ ਸਵੇਰੇ ਪਹੁੰਚ ਰਹੇ ਹਾਂ ਦਿੱਲੀ ਔਰ ਇਹਨੂੰ ਆਪਾਂ ਸੌਟ ਆਊਟ ਕਰਾਂਗੇ, ਕੋਈ ਵੀ ਸਰੂਪ ਗੁਰਦੁਆਰਾ ਕਾਬਨ ਤੋਂ ਬਾਹਰ ਨਹੀਂ ਜਾਏਗਾ। ਉਸ ਤੋਂ ਬਾਅਦ ਗੱਡੀ ਭਜਾ ਕੇ ਲੈ ਗਏ। ਕੌਣ ਲੈ ਗਿਆ? ਜਿਹੜੇ ਮੁੰਡੇ ਸਨ ਉਸਨੇ ਲੈ ਕੇ ਉਹ ਚਲੇ ਗਏ ਕਰਮਪੁਰੇ। ਫਿਰ 2 ਦਿਨ ਬਾਅਦ ਉਹਨਾਂ ਨੇ ਕਹਾ ਸਭ ਗਲਤੀ ਹੋ ਗਈ, ਸਾਨੂੰ ਵਾਪਸ ਕਰ ਦਿੰਦੇ ਹਾਂ। ਤਾਂ ਇਸ਼ੂ ਉੱਥੇ ਕਰਾ, ਅਸੀਂ ਜਦ ਕੋਈ ਵੀ ਕੰਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਗਿਆ ਤੋਂ ਬਗੈਰ ਨਹੀਂ ਕਰ ਰਹੇ, ਪਰਮਿਸ਼ਨ ਇਨ ਰਾਈਟਿੰਗ ਹੈ। ਅੱਛਾ, ਅਕਾਲ ਤਖਤ ਦੇ ਜਥੇਦਾਰ ਨੇ ਕੰਟੇਨਰ ਦੇ ਵਿੱਚ ਸਰੂਪ ਭੇਜਣ ਦੀ ਪਰਮਿਸ਼ਨ ਦਿੱਤੀ? ਚੰਦੋਆ ਸਾਹਿਬ, ਚੌਰ ਸਾਹਿਬ, ਬਕਾਇਦਾ ਉਹਦੀ ਮਰਿਆਦਾ, ਬਕਾਇਦਾ ਉਹਦਾ ਸਿਸਟਮ ਬਣਾ ਕੇ ਉਸ ਦੀ ਆਗਿਆ ਮਿਲੀ ਹੈ। ਕਿੰਨੇ ਸਵਰੂਪ ਸੀ ਜਿਹੜੇ ਇੱਕ ਕੰਟੇਨਰ ਵਿੱਚ ਆ ਰਹੇ ਨੇ ਉਸ ਵੇਲੇ? ਅਪਰੋਕਸ ਉਹਦੀ ਗਿਣਤੀ ਮੈਨੂੰ ਧਿਆਨ ਨਹੀਂ ਹੈ, ਮੈਂ ਹੁਣ ਰਿਟਰਨ ਨਹੀਂ, ਮੈਨੂੰ ਤੁਸੀਂ ਦੱਸ ਦਿਓ, ਮੈਂ ਉਸ ਲੈ ਕੇ ਆਉਂਦਾ ਉਹਦਾ। ਭਾਵੇਂ ਉਹ ਜਥੇਦਾਰ ਹੈ, ਭਾਵੇਂ ਤੁਸੀਂ ਹੋ, ਭਾਵੇਂ ਮੈਂ ਹਾਂ, ਬੇਅਦਬੀ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਸਵਰੂਪ ਕੰਟੇਨਰ ਦੇ ਵਿੱਚ ਜਾਣਾ, ਦੇਖੋ ਕੈਨੇਡਾ ਦੇ ਸਿੱਖਾਂ ਦੀ ਗੱਲ ਕਰਦੇ ਹਾਂ, ਕੈਨੇਡਾ ਦੇ ਸਿੱਖਾਂ ਦੇ ਸਰਦਾਰ ਰਿਪੂ ਦਮਨ ਸਿੰਘ ਜੀ ਮਲਕ, ਜਿਹੜੇ ਬਹੁਤ ਵੱਡੇ ਧਨਾੜ ਸਿੰਘ, ਜਿਹਨਾਂ ਨੇ ਕੌਮ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ, ਬੜਾ ਨਾਮ ਹੈ ਉਹਨਾਂ ਦਾ, ਉਹਨਾਂ ਨੇ ਕੌਮ ਨੂੰ ਬਹੁਤ ਕੁਝ ਦਿੱਤਾ, ਉਹਨਾਂ ਦੀ ਬੇਨਤੀ 'ਤੇ ਇਹ ਜਾ ਰਿਹਾ ਸੀ ਸਾਰਾ ਕੁਝ। ਉਹਨਾਂ ਦੇ ਭਾਈ ਸਾਹਿਬ ਮਲਿਕ ਸਾਹਿਬ ਜਿਹੜੇ ਦਿੱਲੀ ਰਹਿੰਦੇ ਨੇ, ਉਹ ਇਹਨੂੰ ਦੇਖ ਰੇਖ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਾਰੀ ਕਾਰਵਾਈ ਕਰ ਰਹੇ ਸੀ। ਸਾਡਾ ਸਿਰਫ ਅੰਮ੍ਰਿਤਸਰ ਤੋਂ ਜਿਹੜੇ ਸਰੂਪ ਆਉਣੇ ਸਨ ਉਹਦੀ ਸੇਵਾ ਸੰਭਾਲ ਕਰਨੀ ਸੀ, ਬਾਕੀ ਸਾਰਾ। ਉੱਥੋਂ ਦੀਆਂ ਬੜੀਆਂ ਸੰਸਥਾਵਾਂ ਨੇ, ਬੜੇ ਗੁਰਦੁਆਰਿਆਂ ਨੇ ਰਿਪਦਮਨ ਸਿੰਘ ਦੇ ਵਿਰੋਧ ਵਿੱਚ ਇੱਕ ਲੈਟਰ ਕੱਢਿਆ ਸੀ। ਸਾਡੇ ਕੋਲ ਜਿਸਲੇ ਲੈਟਰ ਅਕਾਲ ਤਖਤ ਆਇਆ, ਅਸੀਂ ਸਿਰਫ ਉਹਨੂੰ ਵੈਲਿਡ ਮੰਨਣਾ, ਅਸੀਂ ਉਸ ਤੋਂ ਇਲਾਵਾ ਕਿਸੇ ਹੋਰ ਲੈਟਰ ਨੂੰ ਕੰਸਿਡਰ ਨਹੀਂ ਕਰ ਸਕਦੇ। ਜੇ ਕੋਈ ਸ਼ਿਕਾਇਤ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੀ, ਸਾਡੇ ਨਾਲ ਕੋਈ ਕੰਸਰਨ ਨਹੀਂ। ਸਾਨੂੰ ਜੋ ਆਰਡਰ ਆਏਗਾ ਅਸੀਂ ਉਹਨੂੰ ਫੋਲੋ ਕਰਾਂਗੇ ਜੀ। ਜਦੋਂ ਉੱਥੇ ਕੋਈ ਮੌਕਾ ਬਣਦਾ ਉਦੋਂ ਤਾਂ ਆਪਾਂ ਅਕਾਲ ਤਖਤ ਸਾਹਿਬ ਤੋਂ ਸ਼ਿਕਾਇਤ ਕਰ ਦਿੰਦੇ ਹਾਂ, ਹੈ ਨਾ, ਅਤੇ ਜੋ ਅਕਾਲ ਤਖਤ ਸਾਹਿਬ ਤੋਂ ਆਉਂਦਾ ਤੁਸੀਂ ਕਹਿੰਦੇ ਵੀ ਅਸੀਂ ਮੰਨ ਲੈਂਦੇ ਹਾਂ, ਉਹ ਕਿਸੇ ਵੀ ਪ੍ਰਕਾਰ ਦੇ ਹੋਵੇ, ਹੈ ਨਾ, ਭਾਵੇਂ ਜਥੇਦਾਰ ਦਾ ਆਪਣਾ ਨਿੱਜੀ ਕਿਉਂ ਨਾ ਹੋਵੇ। ਮੈਂ ਕਹਿੰਦਾ ਜੀ ਕੋਈ ਇਸ ਕੋਈ ਬਟ ਨਹੀਂ, ਅਸੀਂ ਸ਼੍ਰੀ ਅਕਾਲ ਸਾਹਿਬ ਨੂੰ ਸਮਰਪਿਤ ਹਾਂ, ਸਮਰਪਿਤ ਰਹਾਂਗੇ। ਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ, ਤੁਸੀਂ ਜੋ ਮਰਜ਼ੀ ਬੋਲੋ, ਜਥੇਦਾਰ ਦੇ ਬਾਰੇ ਸਾਨੂੰ ਕੋਈ ਮਤਲਬ ਨਹੀਂ, ਜਥੇਦਾਰ ਕੋਈ ਵੀ ਆਏ, ਅਸੀਂ ਸ਼੍ਰੀ ਅਕਾਲ ਤਖਤ, ਅਸੀਂ ਸਥਾਨ ਤੋਂ ਮੁਨਕਰ ਨਹੀਂ ਹੋ ਸਕਦੇ, ਜਿਹੜਾ ਵੀ ਉਸ ਸਥਾਨ 'ਤੇ ਬੈਠਾ ਸਾਡੇ ਲਈ ਉਹ ਸਤਿਕਾਰਯੋਗ ਹੈ ਜੀ। ਪਰ ਜੀ ਉਹ ਸੌਦਾ ਸਾਹਿਬ ਨੂੰ ਮਾਫੀ ਦਿੰਦਾ ਤਾਂ ਵੀ? ਮੈਂ ਕਹਿੰਦਾ ਜੀ ਅਸੀਂ ਸਥਾਨ ਦੇ ਉੱਤੇ ਜਿਹੜਾ ਵੀ ਬੈਠਾ, ਜੇ ਗੁਰੂ ਦੇ ਤਾਬਿਆਂ 'ਤੇ ਗੁਰੂ ਦਾ ਵਜ਼ੀਰ ਬੈਠਾ, ਉਹ ਗੁਰੂ ਦਾ ਵਜ਼ੀਰ ਹੈ, ਉਹ ਹੁਣ ਉਸ ਲਈ ਕਿਸ ਰੂਪ 'ਚ ਬੈਠਾ ਹੈ ਉਹ ਤੁਸੀਂ ਵੇਖ ਰਹੇ ਹੋ, ਅਸੀਂ ਉਹਨੂੰ ਗੁਰੂ ਦੇ ਵਜ਼ੀਰ ਦੇ ਰੂਪ 'ਚ ਦੇਖਦੇ, ਉਤਰੇਗਾ ਫਿਰ ਗੱਲ ਕਰਾਂਗੇ। ਜੇ ਕੰਟੇਨਰ 'ਚ ਭੇਜ ਦੇਗਾ ਤਾਂ ਵੀ ਉਹਨੂੰ ਸਹੀ ਰੂਪ 'ਚ ਦੇਖਾਂਗੇ? ਮੈਂ ਕਹਿੰਦਾ ਕੰਟੇਨਰ ਦੇ ਵਿੱਚ, ਮੈਂ ਕਹਿੰਦਾ ਜੀ ਸਾਰੀ ਗੱਲਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ, ਕੌਮ ਨੇ ਬਣਾਇਆ, ਔਰ ਇਹ ਕੋਈ ਇਵੇਂ ਨਹੀਂ ਬਣ ਜਾਂਦਾ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਿਹੜੀ ਸੇਵਾ ਮਿਲਦੀ ਹੈ ਦਰ ਦੀ, ਇਹ ਭਾਗਾਂ ਨਾਲ ਮਿਲਦੀ ਹੈ। ਹਰ ਬੰਦਾ ਕਿਉਂ ਨਹੀਂ ਬਣ ਗਿਆ, ਤੁਸੀਂ ਕਿਉਂ ਨਹੀਂ ਬਣ ਗਏ, ਜਾਂ ਹੋਰ ਕੋਈ ਕਿਉਂ ਨਹੀਂ ਬਣ ਗਿਆ, ਇਹ ਭਾਗਾਂ ਨਾਲ ਮਿਲਦੀ ਹੈ। ਬੜੀ ਸਤਿਕਾਰਯੋਗ ਸਥਾਨ ਹੈ ਇਹ, ਛੇਵੇਂ ਪਾਤਸ਼ਾਹ ਦਾ ਸਥਾਨ ਨੂੰ ਇਵੇਂ ਆਪਾਂ ਨਿਰਾਦਰ ਨਾ ਕਰੀਏ, ਆਪਣੀ ਨਿੱਜੀ ਸਵਾਰਥਾ ਕਰਕੇ ਆਪਣੇ TRP ਵਧਾਉਣ ਦੇ ਵਿੱਚ ਇਹਨੂੰ ਆਪਾਂ ਰੋਕੀਏ। ਨਹੀਂ, ਅਕਾਲ ਤਖਤ ਸਾਹਿਬ ਨੂੰ ਕੋਈ ਮਾੜਾ ਨਹੀਂ ਕਹਿ ਰਿਹਾ, ਅਕਾਲ ਤਖਤ ਸਾਹਿਬ ਸਤਿਕਾਰ ਜੋ ਵੀ ਉੱਥੇ ਬੈਠਾ, ਸਮੇਂ ਸਮੇਂ ਸਿਰ ਅਲੱਗ ਅਲੱਗ ਜਥੇਦਾਰ ਆਏ ਨੇ, ਉਹਨਾਂ ਦੇ ਆਪਣੇ ਆਪਣੇ ਵਿਊ ਹੈ। ਮੈਂ ਚਾਹੁੰਦਾ ਕਿ ਕੌਮ ਫੈਸਲਾ ਲਵੇ, ਔਰ ਜੇ ਕਿਸੇ ਨੂੰ ਇਤਰਾਜ਼ ਹੈ ਉਸ ਜਥੇਦਾਰ ਦੀ ਸਰਵਿਸਿਜ਼ ਦੇ ਉੱਤੇ, ਤਾਂ ਕੌਮ ਫੈਸਲਾ ਲਵੇ, ਅਸੀਂ ਕੌਮ ਦੇ ਨਾਲ। ਤੁਹਾਨੂੰ 4 ਸਾਲ ਮੇਰੇ ਖਿਆਲ ਹੋ ਗਿਆ ਸਮਾਂ ਸੰਗਤ ਨੇ ਦਿੱਤਾ ਧਰਮ ਪ੍ਰਚਾਰ ਦਾ, ਇਹਨਾਂ ਸਮਿਆਂ ਦੇ ਵਿੱਚ ਕੀ ਐਸੀਆਂ ਵੱਡੀਆਂ ਪ੍ਰਾਪਤੀਆਂ ਨੇ ਜੋ ਪਹਿਲਾਂ ਨਹੀਂ ਸੀ ਹੋਈਆਂ ਜਿਹੜੀਆਂ ਹੁਣ ਹੋਈਆਂ? ਫਤਿਹ ਦਿਵਸ 17 ਵਾਲੀ ਲਾਲ ਕਿਲ੍ਹੇ ਫਤਿਹ ਕੀਤਾ, ਕਿਸੇ ਨੇ ਅੱਜ ਤੱਕ ਲਾਲ ਕਿਲ੍ਹੇ ਦਾ ਇਤਿਹਾਸ ਆਪਣੇ ਨੌਜਵਾਨਾਂ ਤੱਕ ਨਹੀਂ ਪਹੁੰਚਾਇਆ। 350 ਸਾਲਾ ਗੁਰੂ ਗੋਬਿੰਦ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ, ਦਿੱਲੀ ਦੇ ਵਿੱਚ ਵੱਖ ਵੱਖ ਤਰੀਕੇ ਨਾਲ ਨਗਰ ਕੀਰਤਨ ਕੱਢੇ ਗਏ। 11 ਕਨੌਟ ਪਲੇਸ ਐਸੀ ਜਗ੍ਹਾ ਜਿੱਥੇ ਕਦੀ ਵੀ ਕੋਈ ਕਵੀ ਦਰਬਾਰ ਨਹੀਂ ਹੋ ਸਕਦਾ, ਕਈ ਸਿੱਖਾਂ ਦੇ ਕਦੀ ਪ੍ਰੋਗਰਾਮ ਨਹੀਂ ਹੋਏ, ਨਾ ਉੱਥੇ ਕੋਈ ਪਰਮਿਸ਼ਨ ਲੈ ਸਕਦਾ, ਉੱਥੇ ਸਿਰਫ ਵੱਡੀ ਵੱਡੀ ਕੰਪਨੀ ਈਵੈਂਟਸ ਹੁੰਦੇ। ਉੱਥੇ ਕਵੀ ਦਰਬਾਰ ਕਰਾਇਆ, ਗੱਤਕੇ ਮੁਕਾਬਲੇ ਕਰਾਏ। ਇੰਡੀਆ ਗੇਟ ਜਿੱਥੇ ਕਦੀ ਵੀ ਸਿਰਫ ਅੰਦਰ ਜਾਣ ਦੀ ਵੀ ਆਗਿਆ ਨਹੀਂ ਮਿਲਦੀ, ਉੱਥੇ ਬੜੇ ਵੱਡੇ ਪੱਧਰ ਦੇ ਉੱਤੇ 350 ਸਾਲਾ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼
कुतुब मीनार ते मनाया गया जिथे उन्हों शहीद किया गया से अज तो 300 साल पहला उस ग्राउंड दे जिथे शहीदियां हुई ने उत्थे जकारे छड़े गए। यह बहुत वड्डी उपलब्धि सी साडी और इहदे पिछे 51 कीर्तन दरबार उहदी याद विच उहदे इतिहास नूं ठीक करन लगाया जो बंदा सिंह बहादुर का इतिहास खराब कर दिता गया सी उहनूं ठीक करन दे विच लाया। उस तो बाद बंगला साहब गुरुद्वारे विच दसम पातशाह की बाणी नहीं पढ़ी जाती सी, देश सेवा पर मोहे पढ़न ते बैन सी। उत्थे इन बेदियन की कुल विखे प्रगटे नानक दा शब्द नहीं पढ़ सकते सी, इह बैन सी। इहनूं दुबारा तो सुरजीत किया दसम पातशाह की बाणी ते पहला दिता। उत्थे जपजी साहब, जाप साहब, तय प्रसाद सोईए, चौपई साहब, आनंद साहब, सुखमनी साहब, आसा दी वार, बारह माह, सिख रहत मर्यादा, अरदास दी महत्वा, रामकली की वार, बावन अखरी, सलोक संस्कृति, राग गौड़ी कबीर जी की, जफरनामा, चंडी दी वार, अलानिया दी कथा, शब्द हजारे वर्गी टॉपिक्स उत्ते कथा करेगी जिहड़ी कि कई तो पहले कभी नहीं। दसम पातशाह की जिहड़ी सोच सी, जिहड़ी उन्हां दे बारे उस्ताद लिखी, जिहड़े सिखां ने जिन्हां नूं अज मिशनरी लॉबी मैनूं माड़ा कहिंदी आ, ਉਹਨਾਂ ਦੇ ਜੀਵਨ ਦੇ ਉੱਤੇ ਸੰਗਤ ਨੂੰ ਜਾਣਕਾਰੀ ਦਿੱਤੀ। ਧਰਮ ਪ੍ਰਚਾਰ ਕਮੇਟੀ ਨੂੰ ਜਿਹੜੇ ਸੈਮੀਨਾਰ ਕਰਾਏ ਗਏ, ਪਹਿਲੀ ਵਾਰ ਸੈਮੀਨਾਰ ਹੋਏ ਨੇ ਭਾਈ ਨੰਦ ਲਾਲ ਜੀ, ਭਾਈ ਘਨੱਈਆ ਜੀ, ਭਾਈ ਗੁਰਦਾਸ ਜੀ, ਮਹਾਂ ਕਵੀ ਸੰਤੋਖ ਜੀ, ਬਾਬਾ ਬੁੱਢਾ ਜੀ, ਉਸ ਤੋਂ ਬਾਅਦ ਜੀ ਭਗਤ ਧੰਨ ਧੰਨਾ ਜੀ। ਟੀ ਵੀ ਉੱਪਰ ਸਹਿਜ ਪਾਠ ਸ਼ੁਰੂ ਕੀਤਾ ਗਿਆ, ਹਰ ਹਰ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸਿੱਖ ਸਹਿਜ ਪਾਠ ਨਾਲ ਜੁੜਿਆ। ਸ਼ੁੱਧ ਪਾਠ ਬੋਧ ਸਮਾਗਮ, ਖਾਲਸਾਈ ਖੇਡਾਂ ਪੰਜਾਬੀ ਬਾਗ 'ਚ ਕਰਾਈਆਂ, ਗੁਰੂ ਘਰ ਦੇ ਮਹਿਲ ਜਿਹਨਾਂ ਨੂੰ ਅੱਜ ਤੱਕ ਕਿਸੇ ਨੇ ਨਹੀਂ ਮਨਾਇਆ, ਮਾਤਾ ਨਾਨਕੀ, ਮਾਤਾ ਗੰਗਾ, ਮਾਤਾ ਸੁਲੱਖਣੀ, ਮਾਤਾ ਗੁਜਰ ਕੌਰ, ਮਾਤਾ ਪਾਕ ਕੌਰ, ਇਹਨਾਂ ਸਾਰਿਆਂ ਨੇ ਦਿਨ ਮਨਾਉਣੇ। ਗੁਰੂ ਸਾਹਿਬਾਨ ਅਤੇ ਭਗਤਾਂ ਦੇ ਪ੍ਰਸਿੱਧ ਸਿੱਖਾਂ ਦੇ ਦਿਨ ਦਿਹਾੜੇ ਮਨਾਏ। ਦਸਤਾਰਬੰਦੀ ਮੁਕਾਬਲਾ 26 ਜਨਵਰੀ ਬਾਬਾ ਦੀਪ ਸਿੰਘ ਦੇ ਦਿਨ ਨੂੰ ਸਮਰਪਿਤ ਹੋ ਕੇ ਟੋਪੀ ਅਤੇ ਬੋਧੀ ਦਾ ਜਿਹੜਾ ਰਿਵਾਜ਼ ਚੱਲ ਰਿਹਾ ਉਹਨੂੰ ਠੱਲ ਪਾਉਣ ਵਾਸਤੇ 200 ਬੱਚਿਆਂ ਤੋਂ ਸ਼ੁਰੂ ਹੋਇਆ ਸੀ। ਅੱਜ ਅਸੀਂ ਚੌਥੇ ਸਾਲ 'ਚ ਹਾਂ, 500 ਤੋਂ ਉੱਤੇ ਬੱਚਾ ਉੱਥੇ ਭਾਗ ਲੈਂਦਾ। ਭਾਈ ਮਨਸਾ ਜੀ ਜਿਹੜੇ ਗੁਰੂ ਘਰ ਦੇ ਕੀਰਤਨੀਏ ਸੀ, ਜਿਹੜੇ ਅਸੀਂ ਭੁੱਲ ਗਏ, ਜਿਹਨਾਂ ਨੇ ਮਹਾਰਾਜ ਰਣਜੀਤ ਸਿੰਘ ਨੂੰ ਆਪਣੇ ਘਰੋਂ ਮੋੜਤਾ ਸੀ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਜੋ ਦੇਗਾ ਗੁਰੂ ਰਾਮਦਾਸ ਦੇਗਾ, ਉਹਨਾਂ ਦੇ ਨਾਂ ਨੂੰ ਸੁਰਜੀਤ ਕੀਤਾ। ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਕੀਰਤਨ ਮੁਕਾਬਲੇ ਕਰਾਏ। ਸਿੱਖ ਸੰਘਰਸ਼ ਦੌਰਾਨ ਜੇਲ੍ਹਾਂ ਵਿੱਚ ਬੰਦ ਬੰਦੀਆਂ ਵਾਸਤੇ ਵੱਧ ਤੋਂ ਵੱਧ ਮਾਲੀ ਅਤੇ ਵਕੀਲ ਦੀ ਮਦਦ, ਜਿਹਦੇ ਵਿੱਚ ਆਪਣਾ ਦਿਆ ਸਿੰਘ ਲਾਹੌਰੀਆ ਜੀ, ਭਾਈ ਵਰਿਆਮ ਸਿੰਘ ਜੀ, ਇਹੋ ਜਿਹੇ ਕਈ ਨਾਮ ਨੇ, ਮੈਂ ਹੁਣ ਸਾਰੇ ਨਾਂ ਨਹੀਂ ਲੈਣਾ ਚਾਹੁੰਦਾ। ਸ਼੍ਰੀ ਅਨੰਦਪੁਰ ਸਾਹਿਬ ਦੀ ਸਥਾਪਨਾ ਮੌਕੇ 'ਤੇ ਦਿੱਲੀ ਸੇ ਅਨੰਦਪੁਰ ਸਾਹਿਬ ਤੱਕ ਵੱਡਾ ਨਗਰ ਕੀਰਤਨ ਪਹਿਲੀ ਵਾਰ ਕੱਢਿਆ ਗਿਆ। ਬੀਬੀਆਂ ਦੇ ਕੀਰਤਨ ਮੁਕਾਬਲੇ ਕਰਾਏ ਗਏ, ਬੀਬੀਆਂ ਨੂੰ ਪੂਰਾ ਸਤਿਕਾਰ, ਪੂਰਾ ਭਾਈਵਾਲੀ ਇਤਿਹਾਸਿਕ ਸਥਾਨਾਂ ਦਿੱਤਾ ਗਿਆ। ਦਿੱਲੀ ਦੀ ਜੇਲ੍ਹਾਂ ਦੇ ਵਿੱਚ ਗੁਰਪੁਰਬ ਮਨਾਏ ਗਏ, ਹਰ ਜੇਲ੍ਹ ਦੇ ਵਿੱਚ ਕੋਈ ਨਾ ਕੋਈ ਦਿਨ ਨੂੰ ਲੈ ਕੇ ਭਾਈ ਹਵਾਲਾ ਦੇ ਕਹਿਣ 'ਤੇ ਉੱਥੇ ਗੁਰਪੁਰਬ ਮਨਾਇਆ ਸੀ। ਜਿੰਨੀ ਵਾਰੀ ਉਹਨਾਂ ਦੀ ਲੈਟਰ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੇ, ਅੰਮ੍ਰਿਤਧਾਰੀ ਦੇ ਟੈਸਟ ਕਰਾਏ ਗਏ, ਜਿਹੜਾ ਬੱਚਾ ਅੰਮ੍ਰਿਤਧਾਰੀ ਹੋਏਗਾ, ਅੰਮ੍ਰਿਤਧਾਰੀ ਦਾ 50 ਤੋਂ ਉੱਪਰ ਨੰਬਰ ਲੈ ਕੇ ਗੁਰਮਤਿ ਲੈ ਕੇ ਆਏਗਾ, ਉਹਦੀ ਫੀਸ ਦੇ ਵਿੱਚ ਅਸੀਂ ਕਨਸੈਸ਼ਨ ਦੇਵਾਂਗੇ, ਉਹਦੀ ਫੀਸ ਮਾਫ਼ ਕਰਾਂਗੇ, ਜਿਹਦੇ ਬੱਚੇ ਅੱਛੇ ਹੋਣਗੇ। ਵੱਡੇ ਸਾਹਿਬਜ਼ਾਦਿਆਂ ਦੇ ਦਮਦਮਾ ਸਾਹਿਬ ਦੇ ਵਿੱਚ ਨਵਾਂ ਕੀਰਤਨ ਦਰਬਾਰ ਰਿਹਾ, ਦਿੱਲੀ ਦੇ ਵਿੱਚ ਛੋਟੇ ਸਾਹਿਬ ਦੌਰਾਨ ਕਦੀ ਕੀਰਤਨ ਦਰਬਾਰ ਰਿਹਾ। ਦਿੱਲੀ ਦੇ ਨੇੜੇ ਇਲਾਕਿਆਂ ਦੇ ਵਿੱਚ 10,000 ਤੋਂ ਵੱਧ ਅੰਮ੍ਰਿਤ ਸੰਚਾਰ ਹੋਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੰਗਤਾਂ ਦੇ ਘਰ ਪਹੁੰਚਾਉਣ ਲਈ ਗੱਡੀ ਵੱਖਰੀ ਤਿਆਰ ਕੀਤੀ। ਮੇਰੇ ਇੱਕੋ ਸਵਾਲ ਦਾ ਜਵਾਬ ਦੇ ਦਿਓ, ਦਿੱਲੀ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਸੰਗਤਾਂ ਨੂੰ ਸਵਾਲ ਦਾ ਜਵਾਬ ਤੇ ਦੇ ਦਿਓ। ਮੈਂ ਤਾਂ ਜਵਾਬ ਹੁਣ ਦੇ ਲੈਣਾ ਪੂਰੇ ਨਗਰ ਕੀਰਤਨ ਜਿਹੜੀ ਗੁਰੂ ਸਾਹਿਬ ਦੀ ਪਹਿਲੇ ਪਿੱਛੇ ਚੱਲਦੀ ਸੀ, ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਉਹਨੂੰ ਸਭ ਤੋਂ ਅੱਗੇ ਲੈ ਕੇ ਆਏ। ਜਿਹੜੇ ਬਜ਼ੁਰਗ ਰਾਤੀ 2-2 ਵਜੇ ਤੱਕ ਵੇਟ ਕਰਦੇ ਸਨ ਮਹਾਰਾਜ ਦੀ ਸਵਾਰੀ ਆਏਗੀ, ਉਹ ਗੁਰਪੁਰਬ ਦੇ ਵਿੱਚ ਹੁਣ ਉਹ ਮਾਤਾਵਾਂ ਨੂੰ ਧਿਆਨ ਰੱਖਦੇ ਹੋਏ, ਬਜ਼ੁਰਗਾਂ ਨੂੰ ਧਿਆਨ ਰੱਖਦੇ ਹੋਏ ਉਹ ਗੁਰੂ ਸਾਹਿਬ ਦੀ ਪਾਲਕੀ ਅੱਗੇ ਲੈ ਕੇ ਆਏ। ਇੰਨੇ ਅੰਮ੍ਰਿਤ ਸੰਚਾਰ ਕਰਾਏ ਫਿਰ ਵੀ ਸਿੱਖਾਂ ਗੁਰਦੁਆਰਾ ਬੰਗਲਾ ਸਾਹਿਬ ਅਤੇ ਮਲਟੀ ਮੀਡੀਆ ਅੰਮ੍ਰਿਤ ਸੰਚਾਰ ਕਰਾਏ ਗੁਰਦੁਆਰਾ ਬੰਗਲਾ ਸਾਹਿਬ, ਉਹਦਾ ਜਵਾਬ ਮੈਂ ਦਿੰਦਾ, ਪਹਿਲੇ ਮੈਂ ਕੰਮ ਗਿਣਾ ਦਾ ਨਾ ਤੁਹਾਨੂੰ ਜੀ। ਗੁਰਦੁਆਰਾ ਬੰਗਲਾ ਸਾਹਿਬ ਕੀ ਵੱਖਰੇ ਕੰਮ ਕੀਤੇ ਉਹ ਦੱਸ ਰਿਹਾ। ਗੁਰਦੁਆਰਾ ਬੰਗਲਾ ਸਾਹਿਬ ਵਿਖੇ ਮਲਟੀ ਮੀਡੀਆ ਅਜਾਇਬ ਘਰ, ਜਿਹੜਾ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਹੈ, ਅਗਰ ਤੁਹਾਡੇ ਕੋਲ ਸਮਾਂ ਹੋਏ ਤਾਂ ਜ਼ਰੂਰ ਵੇਖ ਕੇ ਜਾਇਓ ਜੀ। 14 ਅਕਤੂਬਰ ਤੋਂ ਲੈ ਕੇ ਅਸੀਂ ਆਪਣਾ ਗੁਰੂ ਸਾਹਿਬ ਨੇ 33 ਸਾਜਾਂ ਦੇ ਉੱਤੇ ਗੁਰੂ ਤੇਗ ਬਹਾਦਰ 17 ਰਾਗਾਂ ਦੇ ਵਿੱਚ ਬਾਣੀ ਲਿਖੀ, ਉਹ ਬਾਣੀਆਂ ਦੇ ਉੱਤੇ ਸਪੈਸ਼ਲ ਕੀਰਤਨ ਦਰਬਾਰ ਕਰਾਇਆ ਗਿਆ ਕਿ ਗੁਰੂ ਸਾਹਿਬ ਜਿਹੜੇ ਰਾਗਾਂ ਲਿਖੇ ਉਹ ਰਾਗਾਂ ਨਾਲ ਆਪਾਂ ਜੁੜੀਏ। ਅੱਜ ਆਪਾਂ ਟਿਊਨਾਂ ਦੇ ਮਗਰ ਚਲੇ ਗਏ ਹਾਂ, ਰਾਗ ਛੱਡ ਦਿੱਤੇ ਆ, ਉਹ ਰਾਗਾਂ ਨੂੰ ਦੁਬਾਰਾ ਤੋਂ ਉਹਨਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਇਤਿਹਾਸਿਕ ਗੁਰੂ ਘਰਾਂ ਵਿੱਚ ਲੜੀਵਾਰ ਸਰੂਪ ਦਾ ਪ੍ਰਕਾਸ਼ ਕੀਤਾ, ਜਿੰਨੇ ਇਤਿਹਾਸਿਕ ਗੁਰੂ ਘਰ ਸੀ ਇੱਥੇ ਪਹਿਲੇ 5-6 ਦਾ ਪ੍ਰਕਾਸ਼ ਹੁੰਦਾ ਸੀ, ਸਾਡੇ ਆਉਣ ਤੋਂ ਬਾਅਦ ਇਸ 'ਤੇ ਲੜੀਵਾਰ ਸਰੂਪ ਹੋਇਆ।
ਕਿਤਨੇ ਅਤੇ ਗ੍ਰੰਥੀ ਸਾਹਿਬਾਨ ਅੱਗੇ ਗੋਡੇ ਫੜ ਕੇ ਇੱਥੇ ਭਰਤੀ ਹੁੰਦੇ ਸਨ, ਅਸੀਂ ਮੈਰਿਟ ਦੇ ਉੱਤੇ ਕੀਤੇ ਨੇ। ਇਹਦੇ ਵਿੱਚ ਭਾਈ ਸੁਰਿੰਦਰ ਸਿੰਘ ਜੀ, ਪਦਮ ਸ਼੍ਰੀ, ਸਿੰਘ ਬੰਧੂ, ਉਸ ਤੋਂ ਬਾਅਦ ਭਾਈ ਹਰਜੀਤ ਸਿੰਘ ਜੀ, ਭਾਈ ਮਨੋਹਰ ਸਿੰਘ ਜੀ, ਜਿਨ੍ਹਾਂ ਨੇ ਇਹਨਾਂ ਦੇ ਇੰਟਰਵਿਊ ਲਏ। ਘੱਟੋ ਘੱਟ 25 ਤੋਂ 26 ਰਾਗ ਆਉਣੇ ਜ਼ਰੂਰੀ ਹੈ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 31 ਰਾਗ ਨੇ। ਤੁਸੀਂ ਉਹ ਚੀਜ਼ਾਂ ਗਿਣਾ ਰਹੇ ਹੋ, 31 ਰਾਗਾਂ ਮੇਰੀ ਗੱਲ ਸੁਣੋ ਨਾ, ਸਿੱਖ ਵੋਟ ਗਿਣਤੀ ਕਾਲਜਾਂ ਅਤੇ ਸਕੂਲਾਂ ਵਿੱਚ ਇੰਟਰਨੈਸ਼ਨਲ ਲੈਵਲ ਤੇ, ਕਾਲਜਾਂ ਔਰ ਸਕੂਲਾਂ ਦੇ ਵਿੱਚ ਗੱਤਕੇ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਆਏ। 7000 ਤੋਂ ਵੱਧ ਗੁਰੂ ਸਾਹਿਬ ਨੂੰ ਕੱਢੇ, ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਜੋੜ ਦੇ ਪੰਥ ਮੇਲੇ ਕਰਾਏ ਗਏ। ਏਮਸ ਹੋਸਪਿਟਲ ਦੇ ਬਾਹਰ ਜਿਹੜੇ ਬੇਸਹਾਰਾ ਲੋਕ ਬੈਠੇ ਹੈ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਉੱਥੇ ਜਾ ਕੇ ਉਹਨਾਂ ਨੂੰ ਛਕਾਇਆ ਗਿਆ, ਜਿਹੜਾ ਗੁਰੂ ਨਾਨਕ ਦਾ ਮੈਸੇਜ ਸੀ 20 ਰੁਪਏ ਲੰਗਰ ਦਾ, ਉਹਨੂੰ ਉਹਨਾਂ ਜਗ੍ਹਾ ਤੱਕ ਪਹੁੰਚਾਇਆ ਗਿਆ ਜਿਨ੍ਹਾਂ ਜਗ੍ਹਾ ਦੇ ਵਿੱਚ ਉਹਦੀ ਲੋੜ ਸੀ। ਸਾਰੀਆਂ ਸੰਪਰਦਾਵਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਦਾਨ, NGO ਸੁਸਾਇਟੀਆਂ ਅਤੇ ਨਿਹੰਗ ਸਿੰਘ ਜਥੇਬੰਦੀਆਂ, ਜਿੰਨੇ ਵੀ ਸੰਪਰਦਾਵਾਂ, ਉਹਨੂੰ ਸਾਰਿਆਂ ਨੂੰ ਇੱਕ ਵਾਰੀ ਦਿੱਲੀ ਦੇ ਵਿੱਚ ਹਰ ਸਟੇਜ 'ਤੇ ਇਕੱਠਾ ਕੀਤਾ ਗਿਆ। ਜੇ ਪੋਸੀਬਲ ਨਹੀਂ ਹੁੰਦਾ ਕਿ ਸਾਰੇ ਧੜੇ ਇਕੱਠੇ ਕਰ ਲਈਏ, ਅਸੀਂ ਸਾਰੇ ਧੜਿਆਂ ਨਾਲ ਆਪਣਾ ਤਾਲਮੇਲ ਬਣਾਇਆ, ਸਾਰੇ ਇਕੱਠੇ ਤਾਂ ਨਹੀਂ ਹੋਏ, ਸਾਰਿਆਂ ਨਾਲ ਗੱਲ ਤਾਂ ਹੁਣ ਵੀ ਹੋ ਰਹੀ ਹੈ। ਮੈਂ ਕਹਿੰਦਾ ਸਾਰਿਆਂ ਨਾਲ ਤਾਲਮੇਲ ਸਾਡਾ ਬਣਿਆ, ਸਾਰਿਆਂ ਦਾ ਸਤਿਕਾਰ ਬਣਿਆ, ਪਹਿਲੀ ਕਮੇਟੀ ਹੈ ਜਿਹਦੇ ਨਾਲ ਹਰੇਕ ਧੜੇ ਦਾ ਹਰੇਕ ਸੰਪਰਕ। ਚੰਦ ਕੋ ਪ੍ਰਚਾਰਕ ਲੱਗਦੇ ਨੇ? ਨਹੀਂ, ਤੁਹਾਡੀ ਸੋਚ ਹੈ। ਗੁਰੂ ਗੋਬਿੰਦ ਸਿੰਘ ਜੀ ਦਾ 5 ਦਿਨ ਅਸੀਂ ਗੁਰਪੁਰਬ ਮਨਾਉਂਦੇ ਹਾਂ ਹੁਣ ਦਿੱਲੀ ਦੇ ਵਿੱਚ, ਪਹਿਲੇ 1 ਜਾਂ 2 ਦਿਨ ਮਨਾਇਆ ਜਾਂਦਾ ਸੀ, ਅਸੀਂ ਉਹਨੂੰ 5 ਦਿਨ ਦਾ ਰੱਖਿਆ। ਮੇਰੇ ਕੋਲ ਇੱਕੋ ਸਵਾਲ ਦਾ ਜਵਾਬ ਦੇ ਦਿਓ, ਸਾਰੀਆਂ ਚੀਜ਼ਾਂ ਮੈਂ ਪੜ੍ਹ ਦਿੰਦਾ, ਮੈਨੂੰ ਵੀ ਫੜਾ ਦਿਓ ਨਾ, ਹਲੋ ਮੈਨੂੰ ਫੜਾ ਦਿਓ, ਇਹ ਤਾਂ ਤੁਸੀਂ ਵੀਡੀਓ ਵੀ ਬਣਾ ਕੇ ਪਾ ਦਿਓਗੇ ਨਾ ਤੇ ਉਹ ਵੀ ਘਰ ਘਰ ਪਹੁੰਚ ਜਾਏਗੀ, ਹੈਨਾ? ਪਰ ਜਿਹੜਾ ਆਪਾਂ ਕੰਮ ਕੀਤਾ ਹੋਇਆ ਤੇ ਥੋੜੀ ਜਿਹੀ ਵਿਲੱਖਣ ਵਿਲੱਖਣ ਕੰਮ ਕੀ ਕੀਤਾ ਮੈਂ ਉਹ ਦੱਸਿਆ। ਮੈਂ ਕਿਹਾ ਜਨਾਬ ਸਾਰਾ ਕੁਝ ਹੋ ਗਿਆ ਵਿਲੱਖਣ, ਪਰ ਅਸੀਂ ਆਪਣੇ ਨਜ਼ਰੀਏ ਨਾਲ ਵੀ ਤਾਂ ਵੇਖ ਲਈਏ ਨਾ। ਹੁਣ ਤੁਹਾਡਾ ਨਜ਼ਰੀਆ ਉਹ ਅੱਧਾ ਗਲਾਸ ਖਾਲੀ ਦਾ ਭਰਿਆ, ਤੁਸੀਂ ਖਾਲੀ ਵੇਖਣਾ ਤਾਂ ਉਹਦਾ ਮੈਂ ਨਹੀਂ ਜੋੜ ਲਾ ਸਕਦਾ। ਨਹੀਂ, ਜੇ ਹੁਣ ਜਿਹੜਾ ਭਰਿਆ ਦਿਖ ਤੁਹਾਨੂੰ ਦਿਖਦਾ ਹੀ ਨਹੀਂ ਪਿਆ, ਤੁਹਾਨੂੰ ਭਰਿਆ ਦਿਖਦਾ ਹੀ ਨਹੀਂ ਪਿਆ, ਤੁਹਾਨੂੰ ਖਾਲੀ ਦਿਸਦਾ ਪਿਆ, ਤੇ ਜਿਹੜੀ ਸਿੱਖਾਂ ਦੀ ਗਿਣਤੀ ਘਟਦੀ ਪਈ ਉਹਨੂੰ ਇਗਨੋਰ ਕਰਦੀ ਹੈ, ਸਿੱਖ ਸੰਗਤਾਂ ਦੀ ਗਿਣਤੀ ਘਟਦੀ ਹੈ, ਸਿੱਖ ਹਜ਼ਾਰ ਦੀ ਗਿਣਤੀ ਕਿਵੇਂ ਘਟ ਗਈ ਹੈ ਇਹ ਦੱਸੋ। ਉਹ ਕਹਿ ਤਾਂ ਆਬਾਦੀ ਘਟ ਗਈ, ਤੁਹਾਡੇ ਫਾਦਰ ਦਾਦਾ ਜੀ ਕਿੰਨੇ ਭੈਣ ਭਰਾ ਸੀ? ਹਾਂਜੀ, ਤੇ ਵਿਦਿਅਕ ਪੱਧਰ ਤੁਹਾਡੇ ਤੁਹਾਡੇ ਦਾਦਾ ਜੀ ਕਿੰਨੇ ਭੈਣ ਭਰਾ ਸੀ? ਤੁਹਾਡੇ ਦਾਦਾ ਜੀ ਕਿੰਨੇ ਭੈਣ ਭਰਾ ਸੀ? ਅੱਛਾ, 4 ਸਾਲਾਂ ਦੇ ਵਿੱਚ ਇਹ ਨਹੀਂ ਘਟ ਗਈ ਤੁਹਾਡੇ ਵਾਲੇ 4 ਸਾਲ? ਤੁਹਾਡੇ ਦਾਦਾ ਜੀ ਕਿੰਨੇ ਭੈਣ ਭਰਾ ਸੀ? ਹਾਂਜੀ, ਤੁਹਾਡੇ ਦਾਦਾ ਜੀ ਕਿੰਨੇ ਭੈਣ? ਮੇਰੇ ਦਾਦਾ ਜੀ 2 ਸੀ। 2 ਸੀ? ਮੇਰੇ ਦਾਦਾ ਜੀ ਦੇ ਜਿਹੜੇ ਭੈਣ ਭਰਾ ਸਨ ਉਹ 8 ਸਨ, ਅੱਗੋਂ ਮੇਰੇ ਫਾਦਰ ਸਾਹਿਬ। ਮੈਂ ਤੁਹਾਡੇ ਦਾਦਾ ਜੀ ਦੇ ਵੇਲੇ ਦੀ ਗੱਲ ਨਹੀਂ ਕਰ ਰਿਹਾ, ਮੈਂ ਆਬਾਦੀ ਘਟਣ ਦੀ ਗੱਲ ਕਰ ਰਿਹਾ, ਮੈਂ ਆਬਾਦੀ ਘਟਣ ਦੀ ਗੱਲ ਦੱਸ ਰਿਹਾ। ਮੈਂ ਤੁਹਾਡੇ ਦਾਦਾ ਜੀ ਦੇ ਵੇਲੇ ਦੀ ਗੱਲ ਨਹੀਂ ਕਰਦਾ, ਆਬਾਦੀ ਘਟਣ ਦੀ ਗੱਲ ਦੱਸ ਰਿਹਾ। ਬਹੁਤ ਆਬਾਦੀ ਹੋ ਗਈ ਜੇ ਨਹੀਂ, ਇਹ ਰੇਸ਼ੋ ਕੱਢੀ ਕਿਵੇਂ? ਅਸੀਂ ਕੁਆਲਿਟੀ ਆਫ ਲਾਈਫ 'ਚ ਆ ਗਏ, ਅਸੀਂ ਵੋਲਿਊਮ ਆਫ ਲਾਈਫ 'ਚ ਕੱਢਦੇ ਗਏ, ਇਸ ਲਈ ਆਬਾਦੀ ਦਾ ਵੀ ਰੇਸ਼ੋ ਉੱਥੇ ਕੱਢੀ ਹੈ। ਚਲੋ, ਦੂਜੀ ਗੱਲ ਜਿਹੜੀ ਗੱਲ ਸੰਚਾਰ ਇੰਨਾ ਕਰਾਇਆ, 10,000 ਅੰਮ੍ਰਿਤ ਸੰਚਾਰ ਪਹਿਲਾਂ ਤਾਂ ਨਹੀਂ ਸੀ ਹੋਏ, ਹੁਣ ਹੋਏ, ਉਸ ਹਿਸਾਬ ਨਾਲ ਤਾਂ ਆਬਾਦੀ ਵਧਣੀ ਚਾਹੀਦੀ ਸੀ। ਸਿੱਖਾਂ ਦੀ ਆਬਾਦੀ ਜਿੰਨੀ ਬਾਹਰ ਵਧਦੀ, ਆਪ ਦੇਖੋ ਜਾ ਕੇ, ਆਪ ਜਾਓ ਗੁਰਪ੍ਰੀਤ ਜੀ ਨਾਲ ਅਲਵਰ ਜਾਓ, ਅੰਮ੍ਰਿਤ ਸੰਚਾਰ ਕਰਵਾਇਆ, ਦਿੱਲੀ ਦਿੱਲੀ ਦੇ ਸਰਾਊਂਡਿੰਗ ਕਹਿ ਰਿਹਾ ਨਾ, ਦਿੱਲੀ ਸਰਾਊਂਡਿੰਗ ਹੈ, ਐਨਆਰਆਈਜ਼ ਕਹਿ ਰਿਹਾ, ਮੈਂ ਕਹਿ ਰਿਹਾ ਦਿੱਲੀ ਦੇ ਜਿਹੜੇ ਜਿਹੜਾ NCR ਦਾ ਏਰੀਆ ਹੈ, ਉੱਥੇ ਜਿਵੇਂ ਆਪਣਾ ਅਲਵਰ ਹੋ ਗਿਆ, ਜਿਵੇਂ ਆਪਣਾ ਮੇਰਠ ਹੋ ਗਿਆ, ਮਥੁਰਾ ਹੋ ਗਿਆ, ਸਾਰਾ ਕਹਿ ਰਿਹਾ, ਸਾਰੇ ਏਰੀਏ ਦੇ ਵਿੱਚ ਜਾ ਜਾ ਕੇ ਅਸੀਂ ਸੰਚਾਰ ਕੀਤਾ। ਚਲੋ, ਧੰਨਵਾਦ ਤੁਹਾਡਾ, ਤੁਸੀਂ ਐਡਾ ਵੱਡਾ ਵਧੀਆ ਕੰਮ ਕੀਤਾ। ਹਾਂ, ਹੁਣ ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਬਣਾਉਣੇ, ਕੀ ਗੁਰਮਤ ਬੁੱਤ ਪ੍ਰਸਤੀ ਨੂੰ ਮੰਨਦੀ ਹੈ? ਸਿੱਖ ਜਰਨੈਲ ਜਿਹੜਾ ਹੈਗਾ ਉਹਦਾ ਬੁੱਤ ਲੱਗਣਾ ਚਾਹੀਦਾ, ਉਹਦੀ ਵਿਚਾਰਧਾਰਾ ਘਰ ਘਰ ਪੜਾਓ, ਮੈਂ ਉਹਦੀ ਵਿਚਾਰ ਦੱਸੋ, ਉਹਦੀ ਵਿਚਾਰ ਦਾ ਬੁੱਤ ਬਣਾਈਏ ਅਸੀਂ, ਉਹਦਾ ਵਿਚਾਰ ਤਾਰਾ ਬਿਲਕੁਲ ਠੀਕ ਹੈ। ਉਹ ਕੋਈ ਗੁਰੂ ਨਹੀਂ ਹੈ ਜਿਹਦਾ ਬੁੱਤ ਨਹੀਂ ਲੱਗ ਸਕਦਾ, ਗੁਰੂ ਨੂੰ ਬੁੱਤ ਪੂਜਾ ਮੰਨਣਾ ਮਨਾਈ ਹੈ, ਇੱਕ ਜਰਨੈਲ ਦਾ ਲੱਗਣਾ ਚਾਹੀਦਾ, ਹਰੀ ਸਿੰਘ ਨਰਵੇ ਦਾ ਵੀ ਲੱਗਣਾ ਚਾਹੀਦਾ, ਮਹਾਰਾਜਾ ਰਣਜੀਤ ਸਿੰਘ ਦਾ ਲੱਗਾ, ਇਹਦੇ ਲਈ ਕੋਈ ਇਹਦੇ ਬੁੱਤ ਪ੍ਰਸਤੀ ਵੀ ਹੋਏਗੀ। ਮੈਂ ਕਿਹਾ ਤੁਹਾਡੀ ਸੋਚ ਹੈ ਨਾ, ਉਹ ਤਾਂ ਤੁਹਾਡਾ ਗਲਾਸ ਹੀ ਇੱਦਾਂ ਖਾਲੀ, ਉਹ ਕੁਝ ਕਰ ਨਹੀਂ ਸਕਦੇ ਤੁਸੀਂ। ਠੀਕ ਹੈ, ਇਹ ਸੜਕ ਦੇ ਉੱਪਰ ਬੰਦਾ ਸਿੰਘ ਬਹਾਦਰ ਗੁਰੂ ਨਹੀਂ ਹੈ, ਸਹੀ ਜਾਂਦੀ ਹੈ, ਪਹਿਲੀ ਗੱਲ ਕਲੀਅਰ ਕਰੋ, ਜਿਹੜੀ ਜਿਹੜਾ ਭੁਲੇਖਾ ਤੁਹਾਡੇ ਵਰਗੇ ਸੂਝਵਾਨ ਸਿੱਖਾਂ ਨੇ ਪਾਇਆ ਪਹਿਲੇ ਵੀ ਹੁਣ ਪਾ ਰਹੇ ਨੇ, ਬੰਦਾ ਸਿੰਘ ਬਹਾਦਰ ਨਾਟ ਏ ਗੁਰੂ, ਅਸੀਂ ਤਾਂ ਤੁਹਾਡੇ ਇਹਦੇ ਮੁਤਾਬਕ ਹੀ ਪੁੱਛ ਰਹੇ ਹਾਂ, ਬੰਦਾ ਸਿੰਘ ਬਹਾਦਰ ਇਜ਼ ਨਾਟ ਏ ਗੁਰੂ, ਇਹਦੇ ਬੁੱਤ ਪੂਜਾ ਦੀ ਮੈਂ ਗੱਲ ਕੀਤੀ ਨਹੀਂ ਹੈ, ਪੁੱਛ ਰਹੇ ਹਾਂ, ਬੰਦਾ ਸਿੰਘ ਬਹਾਦਰ ਇਜ਼ ਨਾਟ ਏ ਗੁਰੂ, ਪਹਿਲੀ ਗੱਲ ਤਾਂ ਇੱਥੇ ਕਲੀਅਰ ਹੋ ਜਾਏ। ਪਰਮਜੀਤ ਸਿੰਘ ਸਰਨਾ ਨੇ ਸਾਨੂੰ ਇਹ ਗੱਲ ਕਹੀ, ਬੰਦਾ ਸਿੰਘ ਬਹਾਦਰ ਇਜ਼ ਨਾਟ ਏ ਗੁਰੂ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਨਹੀਂ? ਚੁਕਾਤਾ, ਬੰਦਾ ਸਿੰਘ ਬਹਾਦਰ ਇਜ਼ ਨਾਟ ਏ ਗੁਰੂ, ਸਿੱਖ ਜਰਨੈਲ ਹੈ, ਜਰਨੈਲ ਹੈ ਜੀ, ਜਰਨੈਲ ਦੇ ਬੁੱਤ ਲੱਗਣੇ ਚਾਹੀਦੇ। ਅੱਛਾ, ਸੰਗਤ ਫੈਸਲਾ ਦੇਗੀ, ਕੌਮ ਦੇ ਜਰਨੈਲ ਨੇ ਸੰਗਤ ਫੈਸਲਾ ਦੇਗੀ 1 ਤਰੀਕ ਨੂੰ, ਤੁਹਾਨੂੰ ਉਹਨਾਂ ਦੀ ਵਿਚਾਰਧਾਰਾ ਘਰ ਘਰ ਇਸ ਤੁਹਾਡੀ ਇਸ ਗੱਲ ਦਾ ਜਵਾਬ ਸੰਗਤ ਦੇ ਦੇਗੀ ਫੈਸਲਾ 1 ਤਰੀਕ ਨੂੰ। ਚਲੋ ਠੀਕ ਹੈ ਜੀ, ਤੁਹਾਡਾ ਧੰਨਵਾਦ, ਜਿੰਨੇ ਕੁ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਨੇ, ਔਰ ਦਿੱਤੇ ਨੇ ਗੁਰਦਾ ਜਿਹੜਾ ਸਰਨਾ ਸਾਹਿਬ ਨੇ ਤਿਆਰ ਕੀਤਾ ਉਹ ਵੀ ਵੇਖ ਲਓ, ਜਿਹਦੇ ਵਿੱਚ 1 ਤੋਂ ਲੈ ਕੇ 13 ਸਫ਼ੇ ਤੱਕ ਦਾ
जाप साहब कटता गया, तय प्रसाद सवैये कटते, चौपाई साहब कटता और ए आनंद साहब भी कट दिता। ये कदों की है ये परचेजिंग? परचेजिंग डेट हैगी 24/3/2009 जी। ये सारे डॉक्यूमेंट्स है ने। फिर यदि दोबारा परचेजिंग हुई और ये साढ़े आंत वासी रोकया नितनेम के गुटके असी इनू स्टॉप करिए किस तरीके सिख गुमराह हो रहे हैं। आज सिख रहत मर्यादा का पहरा देना ये तो थोड़ा फर्ज सी, तुसी बहुत अच्छा किया है। सिख रहत मर्यादा की गल की है। सो देश विदेश के दर्शकों ये सन राणा परमजीत सिंह जी, जिन्होंने असी शायद पहला कह दिता सी परमजीत सिंह राणा वीर जी ने कहा नहीं मेरे नाम नाल राणा परमजीत सिंह शब्द लगता। असी कुछ सवाल किए सन, कुछ सवालों के जवाब दिते ने, कुछ मतभेद भी हो सकता, कोई वड्डी गल नहीं, पर फिर भी इन्होंने अपने तरीके नाल सवालों के जवाब देने का एक यतन किया। आओ किसी होर उम्मीदवार को तुहाडे रूबरू करवाउना मैं। अपने सेवक हरप्रीत सिंह मखू नूं दिओ इजाजत। वाहिगुरू जी का खालसा, वाहिगुरू वाहिगुरू जी की फतेह।